साढ़े तीन चार घंटे ट्रक चलाया। लोड अपना चक लिया वा। सारिआं दा वेलकम है जी अपने चैनल दे उत्ते। होर की हाल चाल है सारिआं दा? ठीक ठाक हो? आस करदे आ सारिआं दे हाल चाल वधिया होणगे। अज तुहानूं फिर ट्रक ब्लॉक ते लैके चलदे आ। अज आपां जाणा साउथ करलीना, थोड़ा जिहा पहाड़ी रास्ता उधर नूं। सो ऐतवार सवेर दे 12 वजे आ, दुपहर ही हो गई, सवेर कदी हो गई। सवेर दे पहिणी घरों निकले आ, यार्ड च पहुंचदे पहुंचदे 12 वज गए आ। ते हुण इत्थे आपां बुक कर लिया ट्रेलर ते चलन लगे हाँ। चलते हैं, तुहानू भी नाल लेके चलते हैं। आस करते हैं भी तुहानू ट्रक ब्लॉग वधिया लग रहे हैं, तां करके बनाई जाने हैं। तुहानू माड़े माड़े वधिया लग रहे हैं तां बनाई जाने हैं। आपां भी करांगे हौली हौली होर विषय भी छेड़ांगे, पर एक बार थोड़ा जिहा ना फ्लो बन जाए फिर उदू बाद आपां चलांगे होर पासे वल भी, होर इशू छेड़ांगे कुछ होर। एक बार फ्लो जिहा बन जाए फिर उदू बाद। चलो अज चलते हैं साउथ करलीना, सारे नूं नाल लैके चलते हैं। जिहड़े नवे ने सबसक्राइब जरूर कर लियो, बैल आइकन जरूर दब लिया करो तां कि तुहानूं नवे आने वाले ब्लॉग का नोटिफिकेशन मिल सके। बैल आइकन ते लाइक ते कमेंट जरूर कर दिया करो, बस इन्ना की है। चलो चलते हैं हुण ट्रक लोड आपां चक लिया वा, हुक कर लिया ट्रेलर, पर इहदा वेट आपां कराउणा वा, वेट जरूरी हुंदा। सो आपां हुण चलते हैं पंप ते वेट कराउंदे हां, फिर अगे वल नूं वधदे हां। देखते हैं जो वेट सैट करना पिया तो सैट करांगे, नहीं करना पिया तो वधिया निकल चलांगे। अज आपां बफलो बॉर्डर क्रॉस करना नाइग्रा फॉल वाला, सो उधर नूं चलते हैं। नाले थोड़े बहुत शॉट लैने, देखते हैं। ਲੱਗਿਆ ਹੋਇਆ ਵਾ ਆਹ ਲੇਕ, ਨਾਇਗਰਾ ਨਾਇਗਰਾ ਫਾਲ ਵਾਲੀ ਲੇਕ ਹੈ ਜਿਹੜਾ ਪਾਣੀ ਨਾਇਗਰਾ ਤੋਂ ਆਉਂਦਾ। ਉੱਧਰ ਤੱਕ ਸਾਢੇ ਤਿੰਨ ਚਾਰ ਘੰਟੇ ਟਰੱਕ ਚਲਾਇਆ,
ਤੇ ਪੰਪ ਤੇ ਖੜੇ ਆ ਨਾਲੇ ਤੇਲ ਪਵਾ ਕੇ ਮੈਂ ਕਿਹਾ ਨਾਲੇ ਚਾਹ ਚੂ ਚੱਕ ਲਈ ਆ ਵਾਸੀਆਂ ਜਿਹੀਆਂ ਆਈ ਜਾਂਦੀਆਂ ਸੀ ਸੋ ਹੁਣ ਤੇਲ ਭਰਾ ਕੇ ਚਾਹ ਚੱਕਾਂਗੇ ਫਿਰ ਚੱਲਾਂਗੇ ਚਲਾਵਾਂਗੇ ਹਜੇ ਤਾਂ ਚਾਰ ਸੱਤ ਕੁ ਘੰਟੇ ਪਏ ਆ ਆਪਣੇ ਕੋਲ ਛੇ ਸਾਢੇ ਛੇ ਘੰਟੇ ਤਾਂ ਚਲਾਉਣਾ ਪੈਣਾ ਫਿਰ ਪਾਰਕਿੰਗ ਲੱਭਾਂਗੇ ਫਿਰ ਸੌਵਾਂਗੇ ਫਿਰ ਸਵੇਰੇ ਡਿਲੀਵਰੀ ਵੀ ਕਰਨੀ ਆ ਅਸਾਂ ਦੁਹਾਉਣਾ ਇੱਦਾਂ ਤੇਲ ਪੈਂਦਾ ਇੱਧਰ ਸੋ ਉੱਧਰ ਉਹ ਦੇਖੋ ਉਹ ਮੇਨ ਪੰਪ ਆ ਜਿਹੜਾ ਉਹ ਚੱਲ ਰਿਹਾ ਵਾ ਆਹ ਜਿਹੜਾ ਵਾ ਇਹ ਸੈਟੇਲਾਈਟ ਆ ਇੱਧਰੋਂ ਦੋਨਾਂ 'ਚ ਇਕੱਠਾ ਕੈਨੇਡਾ ਦੇ ਵਿੱਚ ਆਪਾਂ ਸਿਰਫ ਮੇਨ ਤੋਂ ਪਾ ਸਕਦੇ ਹਾਂ ਜਦੋਂ ਉਹ ਬੰਦ ਹੋ ਜੂਗਾ ਫਿਰ ਸੈਟੇਲਾਈਟ ਤੋਂ ਪਰ ਯੂ ਐੱਸ ਏ ਦੇ ਵਿੱਚ ਆਪ ਦੋਵੇਂ ਪੰਪ ਇਕੱਠੇ ਚੱਲ ਪੈਂਦੇ ਆ ਅਤੇ ਤੇਲ ਜਿਹੜਾ ਛੇਤੀ ਭਰਿਆ ਜਾਂਦਾ ਸੋ ਇਹ ਫਰਕ ਆ ਕੈਨੇਡਾ 'ਚ ਪਹਿਲਾਂ ਉੱਧਰ ਭਰੋ ਫਿਰ ਉੱਧਰੋਂ ਫਿਨਿਸ਼ ਕਰਕੇ ਇੱਧਰ ਆਓ ਉਹ ਬਹੁਤ ਟਾਈਮ ਲੱਗ ਜਾਂਦਾ ਚਲੋ ਹੁਣ ਚਾਹ ਚੂ ਚੱਕਦੇ ਹਾਂ ਤੇਲ ਭਰਾ ਕੇ ਫਿਰ ਨਿਕਲਦੇ ਹਾਂ ट्रक लाता पार्किंग दे विच लगे हैं सौन रात दे बज गए 9 जिन्हां दा देख लो कितना फर्क पै गया हुण पूरा नेरा हुण देख लो पिछे जे चौथी पांचवीं वीडियो होनी है मेरी जिहड़ी पिछे जे उहदे विच मैं देखिया दिखाया सी सूरज हजे सीगा 9 बजे ते हुण देख लो पूरा नेरा हजे तां अपने पौने एक घंटे की बुक सीगी पर मैं रुक गया क्योंकि पहाड़ ने इह ज़्यादातर मोड़ घोड़ बाले आ मैं कहूँ मैं रिस्क लैना कदें नीवी ढलान आ जाती है रोलर कोस्टर जी आ कदें थले कदें चढ़ाई उत्ते सो मैं क्या कहूँ रिस्क लैना खड़े जाइए सवेरे उही टाइम ना साजरे जे निकल चलांगे आपां पंप ते खड़ गए हुण रोटी राटी खाइए ते सोईए ते थोनू मिलदे आ सवेरे गुड मॉर्निंग जी ਖੋਲੀਏ ਪੜਦੇ ਫਿਰ ਲੈ ਬਈ ਮੀਂਹ ਪੈ ਗਿਆ ਇੱਧਰ ਵੀ ਖਾਲੀ ਹੋ ਗਏ ਚਲੇ ਗਏ ਜਵਾਨ ਬਈ ਤੜਕੇ ਉੱਠ ਕੇ 6 ਵਜੇ ਆ ਹੇਰਾ ਪਿਆ ਬਹੁਤ ਫਰਕ ਪੈ ਗਿਆ ਦਿਨਾਂ ਦਾ ਠੰਡ ਜਿਹੀ ਸ਼ੁਰੂ ਹੋ ਗਈ ਆ ਸਵੇਰ ਸ਼ਾਮ ਹੁਣ ਵਧੀਆ ਮੌਸਮ ਠੰਡ ਜਿਹੀ ਹੋ ਗਈ ਆ ਚਲੋ ਫਰੈਸ਼ ਫਰੁਸ਼ ਹੋ ਜਾਈਏ ਆਪਾਂ ਵੀ ਖਿੱਚੀਏ ਤਿਆਰੀਆਂ ਫਿਰ ਅਰਲੀ ਮੋਰਨਿੰਗ ਤੁਰੇ ਜਾਂਦੇ ਆ ਸੀਨਿਕ ਏਰੀਆ ਇੱਥੇ ਬਣੇ ਹੁੰਦੇ ਆ ਰਾਹ 'ਚ ਮੈਂ ਕਿਹਾ ਚੱਲ ਖੜ ਜਾਈਏ ਸੋਹਣੇ ਮੌਸਮ ਦਾ ਆਨੰਦ ਲੈ ਲਈਏ ਥੋੜ੍ਹਾ ਜਿਹਾ ਆ ਤੁਹਾਨੂੰ ਦਿਖਾਉਣਾ ਮੈਂ ਦੇਖੋ ਕਿਆ ਪਿੱਛੇ ਸੋਹਣੀਆਂ ਪਹਾੜੀਆਂ ਨੇ ਮੌਸਮ ਇੰਨਾ ਸੋਹਣਾ ਮੈਂ ਕਹਿੰਦਾ ਮਾਹੌਲ ਇੱਕ ਨੰਬਰ ਹੈ ਨਜ਼ਾਰਾ ਬੰਨਿਆ ਪਿਆ ਦੇਖੋ ਆਨੰਦ ਲਓ ਤੁਸੀਂ ਵੀ ਵਾਹ ਜੀ ਵਾਹ ਆਹ ਥੋੜ੍ਹਾ ਜਿਹਾ ਮੌਸਮ ਮੀਂਹ ਕਰਕੇ ਆਹ ਹੈ ਨਹੀਂ ਤਾਂ ਇੱਥੇ ਫੋਗ ਪੂਰੀ ਹੋਣੀ ਸੀ ਇਹਨਾਂ ਨੇ ਐਨ ਪੂਰੀ ਲੁਕੇ ਹੋਣਾ ਸੀਗਾ ਧੁੰਦੇ ਜੀ 'ਚ ਪੂਰੀ ਸ਼ਾਂਤੀ ਹਵਾ ਵੀ ਨਹੀਂ ਚੱਲ ਰਹੀ ਅੱਜ ਦਾ ਬੱਦਲ ਪੂਰਾ ਹੋਇਆ ਹੋਇਆ ਆਨੰਦ ਆ ਰਿਹਾ ਕਮੈਂਟ ਕਮੁੰਟ ਕਰ ਲਿਆ ਕਰੋ ਲਾਈਕ ਕਰ ਦਿਆ ਕਰੋ ਇੱਕ ਦੀ ਵੀਡੀਓ ਜਿਹੜੇ ਨਵੇਂ ਨੇ ਸਬਸਕ੍ਰਾਈਬ ਕਰ ਲਓ ਗੱਲਬਾਤ ਆ ਪੂਰੀ ਪੀਟਰ ਬੈਲਟ ਜਾਂਦੇ ਆ ਭੱਜੇ ਪਹਾੜੀਆਂ ਤੇ ਚਲੋ ਚੱਲੀਏ ਫਿਰ ਹੁਣ ਆਪਾਂ ਵੀ ਡਿਲੀਵਰੀ ਵੀ ਕਰਨੀ ਆ ਹੋਰ ਤੁਹਾਨੂੰ ਦਿਖਾਉਂਦੇ ਦਿਖਾਉਂਦੇ ਡਿਲੀਵਰੀ ਲੇਟ ਕਰ ਲਈਏ ਅਸੀਂ ਹੈਂ ਚਲੋ ਚੱਲੀਏ
ਆਪਾਂ ਪਹੁੰਚ ਗਏ 6.5 ਘੰਟੇ ਲੱਗੇ ਆਪਾਂ ਨੂੰ ਲਗਾਤਾਰ ਆਪਾਂ ਟਰੱਕ ਚਲਾਇਆ ਰੁਕੇ ਨਹੀਂ ਕਿਤੇ ਅਤੇ ਆਹ ਦੇਖ ਲਓ ਡੋਕ ਕਿਹੋ ਜਿਹਾ ਮੈਂ ਪਹਿਲੀ ਵਾਰ ਦੇਖਿਆ ਆਹ ਡੋਕ ਇੱਦਾਂ ਦਾ ਇਟਸ ਇੰਟਰਸਟਿੰਗ ਡੋਕ ਦੇਖੋ ਇੱਦਾਂ ਦਾ ਡੋਕ ਵੀ ਹੁੰਦਾ ਹੈ चलता फिर डॉक है। चलो हम डिलीवरी करते हैं पिकअप भी रेडी है कहते फटाफट करिए निकलीए फिर। ओहो गर्मी पूरी है बी 35-36 degrees है बाहर आने आप पहला टाइम ना भी आ जाते पर दसिया ना पहाड़ियाँ से कद थले ट्रक स्लो हो जाता एकदम रोड बनता वो करके फिर स्लो ही आए हैं पहाड़ियाँ बहुत ज़्यादा इधर न ਤਾਂ ਕਰਕੇ ਥੋੜ੍ਹਾ ਟਾਈਮ ਜ਼ਿਆਦਾ ਲੱਗ ਗਿਆ ਨਹੀਂ ਤਾਂ ਆਪਾਂ ਟਾਈਮ ਨਾਲ ਕਦੇ ਪਹੁੰਚ ਜਾਣਾ ਸੀਗਾ ਜੇ ਸਿੱਧਾ ਪੱਧਰਾ ਰਾਹ ਹੁੰਦਾ ਫਿਰ ਤਾਂ ਕਰੂਜ਼ ਲਾ ਕੇ ਬੰਦਾ ਬੈਠਾ ਰਹਿੰਦਾ ਉਹ ਟਾਈਮ ਬਹੁਤ ਲੱਗ ਗਿਆ ਚਲੋ ਹੁਣ ਦੇਖਦੇ ਹਾਂ ਕਦੋਂ ਕੁ ਲਾਉਂਦਾ ਇਹ ਲਾ ਲਵੇ ਤਾਂ ਵਧੀਆ ਮੈਨੂੰ ਲੱਗਦਾ ਇਹਦਾ ਲੰਚ ਟਾਈਮ ਨਾ ਹੋ ਜਾਵੇ ਕਿੰਨੇ ਸੀਗੇ 1:15 ਹੋ ਗਿਆ ਲੰਚ ਟਾਈਮ ਨਾਲ ਕਰਕੇ ਬਹਿ ਜਾਵੇ ਪਤੰਦਰ ਚਲੋ ਦੇਖਦੇ ਹਾਂ ਦਿੰਦੇ ਹਾਂ ਤੁਹਾਨੂੰ ਅਪਡੇਟ ਜਾਂਦੇ ਹਾਂ ਫਿਰ ਅਗਲੀ ਪਿਕਅਪ 'ਤੇ ਹੋ ਜਾਏ ਤਾਂ ਪਿਕਅਪ ਵਧੀਆ ਵਾ ਪਿਕਅਪ ਕਰਕੇ ਫਿਰ ਸੌਂ ਜਾਵਾਂਗੇ ਕਿਤੇ ਲਾ ਕੇ ਪੰਪ 'ਤੇ ਕਰਕੇ ਲਵ ਦੇ ਪੰਪ 'ਤੇ ਖੜ੍ਹ ਗਏ ਆ ਕੇ ਦੇਖੋ ਲਵ ਅੱਜ ਲਵ ਹੋਈ ਪਈ ਆ ਲਵ ਦੇ ਉੱਤੇ ਖੜ੍ਹ ਗਏ ਅੱਜ ਨਹੀਂ ਤਾਂ ਮੈਂ ਪਾਇਲਟ 'ਤੇ ਖੜ੍ਹਦਾ ਹੁੰਦਾ ਪਾਇਲਟ 'ਤੇ ਕਿਉਂਕਿ ਆਪਣਾ ਤੇਲ ਤੂਲ ਉੱਥੋਂ ਭਰਾਈਦਾ ਫਿਰ ਕਾਰਡ ਵਗੈਰਾ ਉਹ ਹੁੰਦਾ ਹੈ ਨਾ ਪੁਆਇੰਟ ਜੇ ਖਾਣ ਪੀਣ ਨੂੰ ਉੱਤੋਂ ਜੇ ਕੋਈ ਮਾੜਾ ਮੋਟਾ ਪੁਆਇੰਟ 'ਤੇ ਚਾਹ ਚੂਹ ਪੀ ਲਈਦੀ ਆ ਅਤੇ ਲਵ ਦਾ ਆਪਣੇ ਕੋਲ ਕੁਛ ਹੈ ਨਹੀਂ ਨਾ ਸ਼ਾਵਰ ਵਗੈਰਾ ਲਵ ਦੇ ਉੱਤੇ ਆਪਾਂ ਨਹਾ ਨੂੰ ਵੀ ਲਈਦਾ ਸ਼ਾਵਰ ਵਗੈਰਾ ਹੁੰਦੇ ਉਹ ਸੋਰੀ ਪਾਇਲਟ ਦੇ ਉੱਤੇ ਸ਼ਾਵਰ ਵਗੈਰਾ ਹੁੰਦੇ ਆ ਤਾਂ ਕਰਕੇ ਆਪਾਂ ਮੋਸਟਲੀ ਮੈਂ ਕਰਦਾ ਹੁੰਦਾ ਵੀ ਜੇ ਪਾਇਲਟ 'ਤੇ ਆਪਾਂ ਨੂੰ ਮਿਲ ਜੇ ਨੇੜੇ ਤੇੜੇ ਪਰ ਜਿੱਥੇ ਆਪਾਂ ਡਿਲੀਵਰੀ ਕੀਤੀ ਇੱਥੇ ਹੈ ਨਹੀਂ ਪਾਇਲਟ ਨੇੜੇ ਤੇੜੇ ਕੋਈ ਤਾਂ ਫਿਰ ਆਪਾਂ ਨੂੰ ਹੁਣ ਲਵ 'ਤੇ ਹੀ ਖੜ੍ਹਨਾ ਪੈਣਾ ਅੱਜ ਲਵ ਦੇਖਦੇ ਹਾਂ ਕਿਸੇ ਨੂੰ ਬਗਾਰ ਪਾਉਂਦੇ ਹਾਂ ਭਾਈ ਦਿਓ ਸ਼ਾਵਰ ਸ਼ੂਵਰ ਦੇ ਦਿਓ ਕੋਈ ਨਾਲ ਦਿਆਂ ਨੂੰ ਕਹਿੰਦੇ ਹਾਂ ਕੋਈ ਲਵ ਤੋਂ ਭਰਾਉਂਦਾ ਹੋਣਾ ਤੇਲ ਤੂਲ ਉਹਨਾਂ ਕੋਲ ਹੋਣੇ ਆ ਸ਼ਾਵਰ ਸ਼ੂਵਰ ਫਿਰ ਉਹਨਾਂ ਤੋਂ ਲੈਂਦੇ ਹਾਂ ਦੇਖਦੇ ਹਾਂ ਜੇ ਮਿਲ ਗਏ ਬਾਕੀ ਹੁਣ ਦੇਖਦੇ ਹਾਂ 4 ਵੱਜ ਗਏ ਆ ਹੁਣ ਤੁਹਾਨੂੰ ਮੈਨੂੰ ਲੱਗਦਾ ਕੋਈ ਪਿਕਅਪ ਦੇਣਗੇ ਬੁੱਕ ਵੀ ਆਪਣੀ ਅਜੇ 5.5 ਘੰਟੇ ਦੀ ਪਈ ਆ ਪਰ ਦੇਖੋ ਜੇ ਪਿਕਅਪ ਦਿੰਦੇ ਆ ਜੇ ਨਹੀਂ ਦਿੱਤੀ ਫਿਰ ਮੈਨੂੰ ਲੱਗਦਾ ਸਲੀਪ 'ਚ ਵੈਸੇ ਮੈਂ ਪਾਤੀ ਆ ਬੁੱਕ ਕਿਉਂਕਿ ਮੈਨੂੰ ਲੱਗਦਾ ਨਹੀਂ ਵੀ ਇੱਥੋਂ ਪਿਕਅਪ ਦੇਣਗੇ ਹਜੇ ਛੇਤੀ ਬਾਕੀ ਦੇਖਦੇ ਹਾਂ ਚਲੋ ਦਿੰਦੇ ਹਾਂ ਤੁਹਾਨੂੰ ਅਪਡੇਟ ਕੀ ਬਣਦਾ ਗੁੱਡ ਮੋਰਨਿੰਗ ਜੀ ਕਿੱਦਾਂ ਸਵੇਰ ਦੇ ਵਜੇ ਆ 6:30 ਆਪਾਂ ਉੱਠ ਗੜੇ ਨਹਾ ਧੋ ਆਏ ਹੁਣ ਚੱਲੇ ਹਾਂ ਆਪਾਂ ਪਿਕਅਪ ਕਰਨ ਨੂੰ ਦੇਖੋ ਆਲੇ ਦੁਆਲੇ ਪਹਾੜਾਂ ਦੇ ਵਿੱਚ ਲਵ ਦੇ ਸਟੋਪ 'ਤੇ ਖੜ੍ਹੇ ਸੀ ਬਹੁਤ ਫਟਾਲੇ ਤੋਂ ਪਹਿਲਾਂ ਕਿਆ ਖੂਬਸੂਰਤ ਨਜ਼ਾਰਾ ਸੋਹਣਾ ਮੌਸਮ ਠੰਡ ਹੋਣ ਲੱਗ ਗਈ ਹੁਣ ਤਾਂ ਥੋੜ੍ਹੀ ਥੋੜ੍ਹੀ ਠੰਡ ਹੋ ਜਾਂਦੀ ਹੈ ਹੁਣ ਤਾਂ ਨਹਾ ਕੇ ਆਏ ਹਾਂ ਉਹ ਠੰਡ ਲੱਗੀ ਹੁਣ ਤਾਂ ਮੋਟੇ ਕੱਪੜੇ ਨਾਲ ਲਿਆਉਣੇ ਪਿਆ ਕਰਨੇ ਆ ਚਲੋ ਹੁਣ ਚੱਲਦੇ ਹਾਂ ਪਿਕਅਪ ਕਰਦੇ ਹਾਂ ਫਿਰ ਦੇਖਦੇ ਹਾਂ ਕਿੰਨੇ ਵਜੇ ਹੁਣ ਪਿਕਅਪ ਹੁੰਦੀ ਹੈ ਪਹਿਲਾਂ ਚੱਲੀਏ 6:30 ਹੋ ਗਏ ਚੱਲੀਏ ਦੇਖੀਏ ਫਿਰ ਪਿਕਅਪ ਕਿੰਨੇ ਵਜੇ ਹੁੰਦੀ ਹੈ
ਪਾਇਲਟ ਦੇ ਪੰਪ ਤੇ ਫੇਰ ਤੇ ਪਿਕਅਪ ਆਪਾਂ ਸਵੇਰੇ ਕਰ ਲਿਆਂਦੀ ਸੀ ਸ਼ਾਮ ਦੇ ਹੁਣ ਤਾਂ ਵੱਜ ਗਏ ਆ 3:30 ਪਿਕਅਪ ਸਵੇਰੇ ਕਰ ਲਈ ਸੀ ਪਿਕਅਪ ਕਰਨ ਦਾ ਸਵਾਦ ਆ ਜਾਂਦਾ ਜਦੋਂ ਤੁਹਾਨੂੰ ਜਾਂਦੇ ਨੂੰ ਡੌਗ ਮਿਲ ਜੇ ਤੇ ਜਾਂਦੀ ਉਹ ਲੱਦਣ ਲੱਗ ਜਾਣ ਇੱਦਾਂ ਹੀ ਹੋਇਆ ਮੈਂ ਤੋਂ ਬਣਾ ਨਹੀਂ ਹੋਈ ਵੀਡੀਓ ਜਾਂਦੀ ਉਹ ਕਹਿੰਦੇ ਡੌਗ 'ਤੇ ਲਾ ਲਾ ਡੌਗ 'ਤੇ ਲਾ ਕੇ ਨਾਲ ਹੀ ਉਹਨਾਂ ਨੇ ਲੱਦਤਾ ਸਵਾਦ ਆ ਜਾਂਦਾ ਪਤਾ ਹੋਊ ਜਿਹੜੇ ਜਿਹੜੇ ਟਰੱਕ ਚਲਾਉਂਦੇ ਆ ਵੀ ਜਦੋਂ ਇੱਦਾਂ ਮਿਲ ਜਾਵੇ ਨਾ ਪਿਕਅਪ ਵੀ ਜਾਂਦੇ ਡੌਗ ਮਿਲ ਕੇ ਨਾਲ ਹੀ ਲੋਡ ਕਰ ਦੇਣ ਫਿਰ ਸਵਾਦ ਆਉਂਦਾ ਵੀ ਹਾਂ ਵੀ ਇੱਦਾਂ ਦੇ ਹੋਣੇ ਚਾਹੀਦੇ ਆ ਜਦੋਂ ਆਹ ਵੇਟ ਕਰਾਉਂਦੇ ਆ ਨਾ ਫਿਰ ਗੁੱਸਾ ਚੜ੍ਹਦਾ ਚਲੋ ਉਦੋਂ ਪਿਕਅਪ ਕਰਕੇ ਫਿਰ ਮੈਂ ਤੁਰ ਪਿਆ ਸੀ ਨਾਲ ਦੀ ਨਾਲ ਹੀ ਅਤੇ ਹੁਣ ਸ਼ਾਮ ਦੇ 3:30 ਹੋ ਗਏ ਸਵੇਰ ਦੇ ਤੁਰੇ ਹੋਏ ਹਾਂ ਉੱਥੋਂ ਰਾਹ 'ਚ ਇੱਕ ਤਾਂ ਜਗ੍ਹਾ 'ਤੇ ਖੜ੍ਹੇ ਸੀਗੇ ਕੌਫੀ ਲਈ ਸੀ ਪਰ ਉਹ ਸਵਾਦ ਜਿਹਾ ਨਹੀਂ ਆਇਆ ਹੁਣ ਫਿਰ ਪਾਇਲਟ ਦੇ ਦੁਆਰਾ ਖੜ੍ਹੇ ਹਾਂ ਮੈਂ ਚੱਲ ਇੱਥੋਂ ਕੌਫੀ ਪਾਇਲਟ ਦੀ ਕੌਫੀ ਹੁਣ ਸੁਭਾਅ ਜਿਹਾ ਆ ਗਿਆ ਨਾ ਕਿਵੇਂ ਬਣਾਈ ਦੀ ਆ ਸੋ ਇੱਥੋਂ ਸਵਾਦ ਜੀ ਬਣ ਜਾਂਦੀ ਆ ਇਹ ਇਹ ਜਿਹੜਾ ਰੋਡ ਆ ਨਾ ਰੂਟ ਆ ਜਿਹੜਾ ਇਹਦੇ 'ਤੇ ਮੇਨ ਜਿਹੜੇ ਪੰਪ ਨੇ ਪਾਇਲਟ ਅਤੇ ਲਾਭ ਬਹੁਤ ਘੱਟ ਨੇ ਸੋ ਬੜੇ ਦੂਰ ਦੂਰ ਜਾ ਕੇ ਆਉਂਦੇ ਆ ਤਾਂ ਕਰਕੇ ਫਿਰ ਉੱਧਰ ਪਿੱਛੇ ਕੋਈ ਨਹੀਂ ਸੀਗਾ ਜਿੱਥੋਂ ਆਪਾਂ ਪਿਕਅਪ ਚੱਕੀ ਆ ਉੱਥੋਂ ਇੱਕ ਅੱਧਾ ਸਾਈਡ ਸੂਡ 'ਤੇ ਹੋਣਾ ਫਿਰ ਸਾਈਡ 'ਤੇ ਕੱਢੀ ਦਾ ਨਹੀਂ ਟਰੱਕ ਵੀ ਚੱਲ ਰੋਡ 'ਤੇ ਜਾਈ ਜਾਓ ਬਾਕੀ ਆ ਕਾਫੀ ਦੂਰ ਆ ਕੇ ਸ਼ਾਮ ਆ ਦਿਓ ਸ਼ਾਮ ਹੀ ਹੋ ਗਈ 3:30 ਅਤੇ ਦੁਪਹਿਰ ਹੋ ਗਈ ਅਤੇ ਇੱਥੇ ਆਇਆ ਹੁਣ ਇੱਥੇ ਕੁਛ ਚੱਕਦੇ ਹਾਂ ਚਾਹ ਚੂ ਦੁਬਾਰਾ ਕੌਫੀ ਕਹਿੰਦਾ ਨਾਲੇ ਆ ਜਿਹੜਾ ਲੋਡ ਚੱਕਿਆ ਕਹਿੰਦੇ ਡਿਲੀਵਰੀ ਕਰ ਦਿਓ ਹੁਣ ਡਿਲੀਵਰੀ ਕਰਨੀ ਆ ਸਵੇਰੇ ਕਰਾਂਗੇ ਹੁਣ ਦੇਖਦੇ ਹਾਂ ਨੇੜੇ 'ਚ ਜਾ ਕੇ ਬਾਰਡਰ 'ਤੇ ਸੌਂਦੇ ਹਾਂ ਜੇ ਕ੍ਰੋਸ ਹੋਇਆ ਤਾਂ ਕ੍ਰੋਸ ਕਰ ਜਾਂਗੇ ਨਹੀਂ ਹੋਇਆ ਬੁੱਕ ਪੂਰੀ ਪੂਰੀ ਹੋਈ ਆ ਜੇ ਨਹੀਂ ਹੋਇਆ ਤਾਂ ਫਿਰ ਪਹਿਲਾਂ ਹੀ ਸੌਣਾ ਪੈਣਾ ਫਿਰ ਸੌਂ ਜਾਂਗੇ ਫਿਰ ਦੇਖਦੇ ਹਾਂ ਸਵੇਰੇ ਡਿਲੀਵਰੀ ਕਰਕੇ ਫਿਰ ਦੇਖਦੇ ਹਾਂ ਕੀ ਕਿੱਧਰ ਨੂੰ ਭੇਜਦੇ ਆ ਫਿਰ ਚਲੋ ਚਾਹ ਚੱਕ ਲਈ ਕੌਫੀ ਬਾਰਡਰ ਤੋਂ 1.25 ਘੰਟੇ ਦੀ ਦੂਰੀ 'ਤੇ ਆ ਪਰ ਬੁੱਕ ਨਹੀਂ ਆਪਣੀ ਪਹੁੰਚਣੀ ਬੁੱਕ ਆਪਣੇ ਕੋਲ 1:07 ਦੀ ਆ ਪਰ ਰਾਹ 'ਚ ਟ੍ਰੈਫਿਕ ਬਹੁਤ ਜ਼ਿਆਦਾ ਰੋਡ ਵਰਕ ਆ ਅਤੇ ਉਹਦੇ ਕਰਕੇ ਮੈਂ ਕਿਹਾ ਕਾਹਨੂੰ ਰਿਸਕ ਲੈਣਾ ਮੁੜ ਕੇ ਰਾਹ ਦੇ ਵਿੱਚ ਫਿਰ ਮੁੜ ਕੇ ਜਗ੍ਹਾ ਵੀ ਨਹੀਂ ਮਿਲਦੀ ਹੈਗੀ ਲਾਉਣ ਨੂੰ ਸੋ ਬੁੱਕ ਤਾਂ ਹਜੇ ਘੰਟੇ ਸਵਾ ਘੰਟਾ 1:07 ਦੀ ਪਈ ਆ ਪਰ ਟ੍ਰੈਫਿਕ ਹੋਣ ਕਰਕੇ ਆਪਾਂ ਤਾਂ ਪਹੁੰਚਣ ਨਹੀਂ ਜਾਣਾ ਹੈ ਤਾਂ ਘੰਟੇ ਤੋਂ ਘੱਟ ਦਾ ਹੀ ਰਾਹ ਵਾ ਬਾਰਡਰ ਦਾ ਜੇ ਬਾਰਡਰ ਕ੍ਰੋਸ ਕਰ ਜਾਂਦੇ 2 ਘੰਟੇ ਆਪਾਂ ਨੂੰ ਹੋਰ ਮਿਲ ਜਾਂਦੇ ਆ ਕੈਨੇਡਾ ਦੇ ਵਿੱਚ ਅਤੇ ਫਿਰ ਆਪਾਂ ਪਹੁੰਚ ਜਾਣਾ ਸੀਗਾ ਆਪਾਂ ਜਿੱਥੇ ਡਿਲੀਵਰੀ ਕਰਨੀ ਆ ਪਰ ਮੈਂ ਕਾਹਨੂੰ ਰਿਸਕ ਲੈਣਾ ਹੁਣ ਇੱਥੇ ਖੜ੍ਹੇ ਹਾਂ ਪੰਪ 'ਤੇ ਸਲੀਪ ਪਾਵਾਂਗੇ 7:30 ਹੋ ਗਏ ਆ ਸਵੇਰੇ 5:30 ਬੁੱਕ ਆ ਜੂਗੀ ਪਰ ਤੁਰਾਂਗੇ ਆਰਾਮ ਨਾਲ ਹੀ ਕੋਈ ਐਡੀ ਟੈਨਸ਼ਨ ਨਹੀਂ ਜਿੰਨੇ ਵਜੇ ਅੱਖ ਖੁੱਲ੍ਹ ਗਈ ਅਤੇ ਹੁਣ ਚੱਲਦੇ ਹਾਂ ਦੇਖਦੇ ਹਾਂ ਰੋਟੀ ਵਗੈਰਾ ਤਾਂ ਖਤਮ ਹੋਈ ਹੋਈ ਆ ਆਪਣੇ ਕੋਲ ਦੇਖਦੇ ਹਾਂ ਮਾੜਾ ਮੋਟਾ ਜਿੰਦਰੋਂ ਕੁਛ ਚੱਜ ਦਾ ਕੁਛ ਖਾਣ ਨੂੰ ਲੱਭਿਆ ਖਾ ਲਾਂਗੇ ਨਹੀਂ ਇੱਦਾਂ ਹੀ ਸੌਂ ਜਾਂਗੇ ਚਲੋ ਮਿਲਦੇ ਹਾਂ ਤੁਹਾਨੂੰ ਸਵੇਰੇ ਗੁੱਡ ਨਾਈਟ ਲਓ ਜੀ ਆਪਾਂ ਡਿਲੀਵਰੀ 'ਤੇ ਪਹੁੰਚ ਗਏ ਹਾਂ ਸਵੇਰ ਦੇ ਵਜੇ ਆ 10:30 ਆਪਾਂ ਬਾਰਡਰ 'ਤੇ ਇੰਨਾ ਰਸ਼ ਹੈ ਨਹੀਂ ਸੀਗਾ ਸੋ ਕ੍ਰੋਸ ਕੀਤਾ ਫਟਾਫਟ ਅਤੇ ਆਪਾਂ ਪਹੁੰਚ ਗਏ ਡਿਲੀਵਰੀ ਦੇ ਉੱਤੇ ਕਿਉਂਕਿ ਬਾਰਡਰ ਕ੍ਰੋਸ ਕਰਦੀ ਸਾਰੀ 40 ਮੀਲਾਂ ਦੀ ਦੂਰੀ 'ਤੇ ਸੀਗੀ ਇਹ ਡਿਲੀਵਰੀ ਤਾਂ ਕਰਕੇ ਫਿਰ ਆਪਾਂ ਨੂੰ ਆਉਂਦੇ ਹੋਏ ਡਿਲੀਵਰੀ ਕਹਿੰਦੇ ਵੀ ਕਰਕੇ ਆਇਓ ਸੋ ਆਪਾਂ ਡਿਲੀਵਰੀ ਕਰਤੀ ਆ ਹੁਣ ਲੱਗਿਆ ਡੌਗ ਦੇ ਉੱਤੇ ਡਿਲੀਵਰੀ ਹੋ ਜੂਗੀ ਅਤੇ ਹੁਣ ਇਸ ਤੋਂ ਬਾਅਦ ਦੇਖਦੇ ਹਾਂ ਕਿੱਧਰ ਨੂੰ ਤੋਰਨਗੇ ਇਹ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜੇ ਫਿਰ ਆਹ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ ਤਾਂ ਯਾਰਡ 'ਚ ਜਾਣਾ ਯਾਰਡ 'ਚ ਪਤਾ ਨਹੀਂ ਹੁਣ ਕਿੱਧਰ ਨੂੰ ਤੋਰਨਗੇ ਕੀ ਹਿਸਾਬ ਕਿਤਾਬ ਹੋਣਾ ਵਾ ਅਤੇ ਕੋਈ ਨਾ ਤੁਹਾਨੂੰ ਅਗਲੀ ਵੀਡੀਓ 'ਚ ਪਤਾ ਲੱਗ ਜੂਗਾ ਸੋ ਇੱਥੇ ਤੱਕ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਅਤੇ ਜਿਹੜੇ ਨਵੇਂ ਨੇ ਸਬਸਕ੍ਰਾਈਬ ਕਰ ਲਓ ਬੈੱਲ ਆਈਕਨ ਜ਼ਰੂਰ ਦੱਬ ਲਿਓ ਅਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤਦ ਤੱਕ ਲਈ ਸਾਰਿਆਂ ਦਾ ਰੱਬ ਰੱਖਾ।